काले मेडे कपड़े, काला मेडा वेस, गुन ही भरिया मैं फिरा लोक कहन दरवेस। भावें फकीराना मेरे कपड़े ने, काले कपड़े ने सूफी पहन देने, पर मैं तो गुनाहां नाल भरिया होया, उपरों फकीर दिसदा पिया। बाबा फरीद, जिन को चित मैं नित मैं चित मो, तिन की तन मो तन माए रतीना। वो आन पुमान के संग रती, फुन तामन में गन काग्रह कीना। दृग है अब ला ब्रिद कंदर्ब पे, और मोए धिकार जो मार अतीना। कहिंदा लानत है ऐसी औरत ते, जिसदा पति सम्राट है, राजा है, छत्रपति। ते ओ हिरदे दे चे कोचवान नू, जो उन्हां दा रथ चलांदा सी, रथ ड्राइवर, कोचवान नू हिरदे च रखदी है, लानत है। फिर कहिंदा है उस कोचवान ते भी लानत है, नमक हराम है, मालकन ते मालक दे घर उसने डाका डाले है। फिर कहिंदा नहीं मेरे ते भी लानत है। ये हिरदा बनया सी परमात्मा दी याद वास्ते, मैं उन्हों एक पासे करके उन्हों हिरदे च रखे। कहिंदा मेरे ते भी लानत, ओ मोए धिकार जो मार अधेना, मेरे ते भी लानत। बहुत वड्डी गल है। धृग है अब ला ब्रिद कंदर्ब पे, और मोए धिकार जो मार अधेना। अखीर दे च कहिंदा इस रीत समूह की प्रीत तजी, निरप होए जोगेश्वर ईश्वर चीना। ऐ रीत मैं छड़ देती, क्यों? ये प्रीत झूठी है, जगत में झूठी देखी प्रीत, ये कुछ भी नहीं है। ए रीत मैं छड़ देती है, निरप होए जोगेश्वर ईश्वर चीना। कहिंदा हैगा ते मैं निरप राजा जोगी हो गया। हुण ईश्वर दा चिंतन करदा, हुण हिरदे दे विच मैं रब नूं वसाण दा यतन करदा, उहनूं याद करदा। हिरदे चों कढ़िया है राणी नूं, हिरदे ते चों वसाण दा यतन कर रहे हां रब नूं, परमात्मा नूं। इस रीत समूह की प्रीत तजी, निरप होए जोगेश्वर ईश्वर चीना। इस संसार तो चोट खा के परमात्मा दी तलाश ते चले, महात्मा बुद्ध अकल तो चोट खा के प्रभु दी तलाश ते चले। लेकिन आम हालत विच ऐसा हुंदा है, महानता शब्द दी चोट लग गई है, सत्संगी है, ते निराश होके उदास हो गए। अंतर प्यास उठी प्रभ केरी, सुन गुर बचन मन तीर लगैया। मन की बिरथा मन ही जाने, अवर के जाने को पीर परैया। इहदे च खतरा नहीं, क्योंकि शब्द की चोट जिसनों लगी है वह आत्म क्रांति करेगा, अपने आप नूं बदलेगा। पर अकल तो चोट जिसने खा दी है, संसार तो चोट खा दी है, दो खतरे ने। हो सकता है आत्म क्रांति ना करे, आत्महत्या कर बैठे, सुसाइड कर बैठे। हो सकता है अपने आप नूं बदले ना, बल्कि खत्म करे अपने आप नूं, या अपने आप नूं भुलाण दी कोशिश करे। गालिब जैसा सियाणा मनुख जो कहिंदा है दुनिया एक बच्चियां दा खिडौना प्रतीत आउंदी है, दिन रात शराब दे डुब के रह गया। दिन रात बड़े कीमती बोलने होते, और मुतस्बी भी नहीं सी मुसलमान होंदा होया। कहिंदा असल धर्म की है वफादारी, बशर्ते अस्तवारी, असल ईमान है। असल ईमान की है भरोसा, विश्वास। भरोसा नहीं तो कितना धर्म दा कर्म कांड करे धार्मिक नहीं है। बड़ी कीमती गल करता है। जा के हृदय विश्वास प्रभ आया, तत् ज्ञान ते समन प्रगट आया। गालिब कहिंदा वफादारी बशर्ते अस्तवारी, अस्तवारी कहिंदे पुख्ता पक्की। वफादारी बशर्ते अस्तवारी, असल ईमा है। मरे बुतखाना में ब्राह्मण, जागाड़ो काबा में। मूर्तियां देच भी भरोसा पूरा सी ते पूजा करदा रहे, और पूजा करदा मर गया। कहिंदा इहदी कबर मक्के दे च बनाओ, मुहम्मद साहब दे कोल बनाओ, और उत्थे उसनू पूजो।
ਕਿਉਂਕਿ ਅਸਲ ਇਮਾਨ ਇਹ ਹੀ ਹੈ ਕਿ ਇਹਦਾ ਫੇਥ ਡੋਲਿਆ ਨਹੀਂ, ਇਹਦਾ ਭਰੋਸਾ ਡੋਲਿਆ ਨਹੀਂ। ਇੰਨੀ ਕੀਮਤੀ ਗੱਲ ਕਰਦਾ, ਇਤਨੀ ਬਾਰੀਕ ਗੱਲ ਕਰਦਾ, ਇਤਨੀ ਬਾਰੀਕ ਇਸਦੀ ਸੋਚਣੀ, ਪਰ ਦਿਨ ਰਾਤ ਨਸ਼ੇ ਦੇ 'ਚ ਡੁੱਬ ਗਿਆ। ਸਮਾਪਤ ਮੈਂ ਕਰਾਂ। ਇਹਦੀ ਬੇਗਮ ਇੱਕ ਦਿਨ ਕਹਿਣ ਲੱਗੀ, ਮਿਰਜ਼ਾ ਕਿਸੇ ਵਕਤ 'ਤੇ ਹੋਸ਼ 'ਚ ਆਇਆ ਕਰੋ, ਤੁਸੀਂ ਸਭਾ ਦੇ ਸ਼ਿੰਗਾਰ ਬਹਾਦਰ ਸ਼ਾਹ ਦੇ ਨਿਕਟ, ਦੁਨੀਆ ਤੁਹਾਨੂੰ ਆਲਮ ਫਾਜ਼ਿਲ ਕਹਿੰਦੀ ਹੈ, ਦੁਨੀਆ ਤੁਹਾਨੂੰ ਰੋਸ਼ਨ ਦਿਮਾਗ ਕਹਿੰਦੀ ਹੈ, ਤੁਸੀਂ ਦਿਨ ਰਾਤ ਨਸ਼ਾ ਕਰਕੇ ਅੰਧੇਰੇ 'ਚ ਰਹਿੰਦੇ ਹੋ, ਤੁਸੀਂ ਰੋਸ਼ਨ ਦਿਮਾਗ ਜਗਤ ਨੂੰ ਚਾਨਣਾ ਦੇਣ ਵਾਲੇ, ਨਸ਼ਾ ਕਰਕੇ ਦਿਨ ਰਾਤ ਅੰਧੇਰੇ 'ਚ ਰਹਿੰਦੇ ਹੋ। ਪਤਾ ਗਾਲਬ ਨੇ ਕੀ ਆਖਿਆ, ਜਦ ਚਾਨਣਾ ਆਉਂਦਾ ਹੈ ਨਾ, ਤੇ ਤੂੰ ਵੀ ਮਿੱਟੀ ਦਾ ਖਿਡੌਣਾ ਪ੍ਰਤੀਤ ਆਉਂਦੀ ਹੈ, ਤੂੰ ਬੇਗਮ ਮੈਨੂੰ ਦਿਖਾਈ ਦੇਣੀ ਹੈ ਅੰਧੇਰੇ 'ਚ, ਅਗਿਆਨਤਾ 'ਚ, ਜਦ ਮੇਰੀ ਅਕਲ ਕੰਮ ਨਹੀਂ ਕਰਦੀ, ਤੂੰ ਮੈਨੂੰ ਬੇਗਮ ਦਿਖਾਈ ਦੇਣੀ ਹੈ, ਚੰਗੀ ਲੱਗਦੀ ਹੈ। ਜਦ ਮੇਰੀ ਅਕਲ ਕੰਮ ਕਰਦੀ ਹੈ, ਚਾਨਣਾ ਹੁੰਦਾ, ਤੂੰ ਮਿੱਟੀ ਦਾ ਬੁੱਤ ਦਿਖਾਈ ਦੇਣੀ, ਮਿੱਟੀ ਦਾ ਖਿਡੌਣਾ। ਹੁਣ ਤੂੰ ਆਪ ਦੱਸ, ਬੇਗਮ ਬਣ ਕੇ ਰਹਿਣਾ ਹੀ ਕਿ ਮਿੱਟੀ ਦਾ ਖਿਡੌਣਾ ਬਣ ਕੇ ਰਹਿਣਾ ਹੈ? ਗਾਲਬ ਔਰ ਗਾਲਬ ਜ਼ਾਰੋ ਜ਼ਾਰ ਰੋਣ ਲੱਗ ਪਿਆ, ਕਹਿਣ ਲੱਗਾ, ਮਿੱਟੀ ਦੇ ਖਿਡੌਣਿਆਂ ਨਾਲ ਮੈਂ ਖੇਡ ਨਹੀਂ ਸਕਦਾ, ਇਸ ਤੋਂ ਉੱਚੀ ਦੁਨੀਆ ਦੀ ਮੈਨੂੰ ਪ੍ਰਾਪਤੀ ਨਹੀਂ, ਤਾਂ ਮੈਂ ਕੀ ਕਰਾਂ, ਕੀ ਕਰਾਂ? ਪਰੇਸ਼ਾਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤੋ ਮੇਰਾ ਦਿਲ ਬਣਾ ਦਿਆ। ਮੈਂ ਤਾਂ ਇਤਨਾ ਬੇਚੈਨ, ਕੁਛ ਵੀ ਨਹੀਂ ਜਗਤ ਦੇ 'ਚ ਜਿਹਦੇ ਆਸਰੇ 'ਤੇ ਮੈਂ ਜੀਵਾਂ। ਐਸਾ ਪਰੇਸ਼ਾਨ ਬੇਚੈਨ ਮਨੁੱਖ ਸਿਆਣਪ ਦੀ ਇੰਤਿਹਾ ਨੂੰ ਛੋਇਆ ਹੈ, ਲੇਕਿਨ ਇੱਕ ਖਤਰਾ ਹੈ, ਐਸਾ ਮਨੁੱਖ ਆਪਣੇ ਆਪ ਨੂੰ ਭੁਲਾਉਣ ਦਾ ਯਤਨ ਕਰ ਸਕਦਾ ਹੈ। 99% ਉਰਦੂ ਦੇ ਸ਼ਾਇਰ, ਹਿੰਦੀ ਦੇ ਕਵੀ, ਪੰਜਾਬੀ ਦੇ ਕਵੀ ਗੁਸਤਾਖੀ ਮਾਫ ਸ਼ਰਾਬੀ ਨੇ, ਕੋਈ ਕਵੀ ਬੈਠਾ ਹੋਵੇ ਮਾਫੀ ਮੈਂ ਪਹਿਲੇ ਮੰਗ ਲੈਂਦਾ, 1% ਉਹ ਆਪਣੇ ਆਪ ਨੂੰ ਸਮਝ ਲਵੇ, ਸ਼ਰਾਬੀ ਨੇ। ਸਿਆਣਾ ਮਨੁੱਖ, ਬਹੁਤ ਸਿਆਣਾ ਮਨੁੱਖ, ਜਾਂ ਆਪਣੇ ਆਪ ਨੂੰ ਭੁਲਾਏਗਾ, ਜਾਂ ਆਪਣੇ ਆਪ ਨੂੰ ਖਤਮ ਕਰੇਗਾ। ਹਕੀਮ ਮੋਮਨ ਖਾਨ ਮੋਮਨ, ਹਿੰਦੂ ਕਹਿੰਦੇ ਨੇ, ਇਹਦੇ ਬੋਲ ਉਪਨਿਸ਼ਦਾਂ ਵਰਗੇ ਨੇ। ਹਕੀਮ ਮੋਮਨ ਖਾਨ ਮੋਮਨ ਪਤਾ ਕੀ ਕਹਿੰਦਾ, ਅਬ ਤੋ ਘਬਰਾ ਕੇ ਯੇ ਕਹਤੇ ਹੈ ਕਿ ਮਰ ਜਾਏਂਗੇ, ਮਰ ਜਾਈਏ, ਕੁਛ ਵੀ ਨਹੀਂ, ਕੁਛ ਵੀ ਨਹੀਂ ਹੈ ਜਗ, ਕੀ ਮਿੱਟੀ ਦੇ ਖਿਡੌਣਿਆਂ ਨਾਲ ਖੇਡਣਾ। ਅਬ ਤੋ ਘਬਰਾ ਕੇ ਯੇ ਕਹਤੇ ਹੈ ਕਿ ਮਰ ਜਾਏਂਗੇ, ਪਰ ਮਰ ਕੇ ਵੀ ਚੈਨ ਨਾ ਪਾਇਆ ਤੋ ਕਿਧਰ ਜਾਏਂਗੇ। ਕਹਿੰਦੇ ਨੇ, ਇੱਕ ਖਿਆਲ ਮੈਨੂੰ ਮਰਨ ਨਹੀਂ ਦੇ ਰਿਹਾ, ਖੁਦਕੁਸ਼ੀ ਨਹੀਂ ਕਰਨ ਦੇ ਰਿਹਾ, ਮਰ ਕੇ ਵੀ ਮੈਨੂੰ ਚੈਨ ਨਾ ਮਿਲਿਆ, ਫਿਰ ਮੈਂ ਕੀ ਕਰਾਂਗਾ। ਲੇਕਿਨ ਮਰਨ ਦੀ ਤਾਂ ਸੋਚੀ ਹੈ ਉਸਨੇ, ਇਤਨੇ ਸਿਆਣੇ ਮਨੁੱਖ ਨੇ। ਬਹਾਦਰ ਸ਼ਾਹ ਜਿਸ ਨੂੰ ਸਲਾਮ ਕਰਦਾ, ਸਜਦਾ ਕਰਦਾ, ਉਹ ਕਹਿੰਦਾ, ਮੈਂ ਖੁਦਕੁਸ਼ੀ ਕਰਨ ਦੀ ਸੋਚਦਾ। ਉਦਾਸ ਅਤੇ ਨਿਰਾਸ਼ ਮਨੁੱਖ ਜਾਂ ਤਾਂ ਆਪਣੇ ਆਪ ਨੂੰ ਬਦਲੇਗਾ, ਜਾਂ ਆਪਣੇ ਆਪ ਨੂੰ ਖਤਮ ਕਰੇਗਾ, ਜਾਂ ਆਪਣੇ ਆਪ ਨੂੰ ਭੁਲਾਵੇਗਾ। ਪਰ ਸ਼ਬਦ ਦੀ ਚੋਟ ਜਿਸ ਨੇ ਖਾਧੀ ਹੈ, ਉਹ ਆਪਣੇ ਆਪ ਨੂੰ ਖਤਮ ਨਹੀਂ ਕਰੇਗਾ, ਆਪਣੇ ਆਪ ਨੂੰ ਭੁਲਾਵੇਗਾ ਵੀ ਨਹੀਂ, ਬਦਲੇਗਾ। ਇਹ ਗੁਰੂ, ਹੁਣ ਮੈਂ ਤੇਰੇ ਢੰਗ ਨਾਲ ਜੀਵਣਾ। ਤੂੰ ਅੰਮ੍ਰਿਤ ਵੇਲੇ ਉੱਠਣ ਨੂੰ ਕਹਿੰਦਾ, ਮੈਂ ਅੰਮ੍ਰਿਤ ਵੇਲੇ ਉੱਠਾਂਗਾ। ਤੂੰ ਮੰਤਰ ਦਾ ਜਪ ਕਹਿੰਦਾ, ਮੈਂ ਮੰਤਰ ਦਾ ਜਪ ਕਰਾਂਗਾ। ਤੂੰ ਸਵਾਸ ਸਵਾਸ ਜਪਣ ਨੂੰ ਕਹਿੰਦਾ, ਮੈਂ ਦਿਨ ਰਾਤ ਜਪਦਾ ਰਹਾਂਗਾ। ਤੂੰ ਪਰਹੇਜ਼ਗਾਰੀ ਦੱਸਦਾ, ਮੈਂ ਪਰਹੇਜ਼ਗਾਰ ਹੋ ਜਾਵਾਂਗਾ। ਜੋ ਕੁਛ ਤੂੰ ਕਹਿੰਦਾ ਮੈਨੂੰ ਕਬੂਲ, ਮੈਂ ਹੁਣ ਤੇਰੇ ਢੰਗ ਨਾਲ ਜੀਵਾਂਗਾ, ਆਪਣੇ ਢੰਗ ਨਾਲ ਮੈਂ ਜੀ ਕੇ ਦੇਖ ਲਏ। ਐ ਗੁਰੂ, ਹੁਣ ਮੈਂ ਤੇਰੇ ਢੰਗ ਨਾਲ ਜੀਵਾਂਗਾ। ਐ ਧੰਨ ਗੁਰੂ ਨਾਨਕ, ਐ ਕਲਗੀਧਰ ਪਾਤਸ਼ਾਹ, ਹੁਣ ਮੈਂ ਤੇਰੇ ਢੰਗ ਨਾਲ ਜੀਵਾਂਗਾ। ਜੋ ਤੁਸੀਂ ਕਹਿੰਦੇ ਹੋ, ਹੁਣ ਮੈਂ ਤੁਹਾਡੇ ਢੰਗ ਨਾਲ ਜੀਵਾਂਗਾ। ਇਸ ਤਰ੍ਹਾਂ ਦਾ ਜਿਸ ਨੇ ਫੈਸਲਾ ਕਰ ਲਿਆ, ਅਤੇ ਉਹਦੀ ਜ਼ਿੰਦਗੀ ਦੇ 'ਚ ਕੀ ਕੀ ਘਟਨਾਵਾਂ ਘਟਦੀਆਂ ਨੇ, ਇਹ ਬਾਕੀ
ਵਿਚਾਰਾਂ ਮੈਂ ਤੁਹਾਡੇ ਸਾਹਮਣੇ ਕੱਲ੍ਹ ਰੱਖਾਂਗਾ। ਮਹਾਨ ਕੀਰਤਨੀ ਦਰਬਾਰ ਸਾਹਿਬ ਦੇ ਬੜਾ ਸੁੰਦਰ ਕੀਰਤਨ ਕਰਦੇ ਨੇ, ਇਹਨਾਂ ਦੇ ਸਮੇਂ ਦੀ ਮੈਂ ਉਲੰਘਣਾ ਨਾ ਕਰਾਂ। ਇਹਨਾਂ ਕੋਲੋਂ ਆਪ ਹਰੀ ਜਸ ਕੀਰਤਨ ਦੇ ਰਾਹੀਂ ਸਰਵਨ ਕਰੋ। ਇਹ ਕੜੀ ਇਹ ਲੜੀ ਫਿਰ ਕੱਲ੍ਹ ਅੱਗੇ ਜੋ ਹੈ ਤੋਰਾਂਗੇ। ਇੱਥੇ ਹੀ ਸਮਾਪਤੀ। ਸਾਰਿਆਂ ਦਾ ਧੰਨਵਾਦ। ਬੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।